मेरे सारे व्यूवर्स नू मेरे वालों प्यार भरी सत श्री अकाल। मैं शरणदीप कौर वर्किंग वूमन स्टोरी चैनल ते तुहाडा बहुत बहुत स्वागत है जी। ये शाम दी वीडियो असी गुलमर्ग तो वापस आके फिर इत्थे डल लेक च रात नू फिर शिकारा राइड कीती सी। ये नाइट दा व्यू दिन दे व्यू नालों अलग तरह दा दिसदा हुंदा है, तां सानू आए सी वी एक वारी दुबारा फिर शिकारा राइड करिए। पहला असी कर ली सी शिकारा राइड, पहला दो शिकारा ते असी राइड कीती सी पिछले व्लॉग ते। इत्थे असी हुण शिकारा लई सी एक सारिआं ने, ते असी वैसे पॉइंट वगैरह पहला देख ले सीगे, ते असी वैसे कुछ पॉइंट ते नहीं रुके, असी वैसे ही 2 घंटे वास्ते राइड कीती सीगी। ते उदो बाद लाइट हुण तां जिवें शाम जी, उदो बाद रात हो गई सी। रात नूं लाइटिंग इन्नी सोहनी सीगी। वीडियो नूं एंड तक जरूर वेखियो। जे तुहानूं मेरी वीडियो पसंद आउंदी तां प्लीज़ मेरे वीडियो नूं लाइक करिया करो जी, शेयर करिया करो जी। ते जे तुसीं मेरे चैनल ते नवें हो तां प्लीज़ चैनल नूं सबसक्राइब कर लो जी। ते ये रात शाम नूं व्यू बहुत सोहना सीगा डल लेक दा। देखो तुसीं वी डल लेक नूं इंजॉय करो, ते इहदा व्यू नूं वी इंजॉय करो, बहुत ज़्यादा सोहना। ते देखो इधर सीनरी टाइप इन्ना सोहना व्यू आ, बहुत ज़्यादा सोहना वाकई। भी इस टाइम शिकारा राइड का अलग तरह का एक्सपीरियंस रहा, तो जिहड़े दिने असी शिकारा राइड की सी अलग तरह का रहा। इत्थे बहुत सोहना लगी जांदा सी आसे पासे, क्योंकि जिहड़ियां बोट हाउस सी उहनां च लाइटिंग सी। देखो ग्रीन बोट हाउस आ, ग्रीन लाइटिंग किन्नी सोहनी लगी जांदी आ। ते इस तरह जिहड़ी लाइटिंग सी, ओह पाणी दे विच वी उहदा रिफलैक्शन पैंदी सीगी, ते पाणी बहुत सोहना लगदा सीगा इत्थे शिकारा राइड करके रात नूं। ते साडा मैनू सारे नालों वधिया शिकारा राइड लगी, क्योंकि एक डर नहीं सी लगदा। ते इह असी गुलमर्ग तो वापसी ते, क्योंकि असी स्टे 3 दिन श्रीनगर ही कीती सीगी, शाम नूं असी श्रीनगर आउणा सी। असी गुलमर्ग तो थोड़ा टाइम नाल ही आ गए, क्योंकि उत्थे मीँह बहुत ज़्यादा सीगा। ते जदों असी इत्थे आए ते फिर असी कहा वी असी होटल च नहीं जांदे, उदों पहलां असी जिहड़ा शिकारा राइड करदे आ, क्योंकि साडा होटल वी तुहानूं पिछली वारी दिखाया सीगा। इह बोट हाउस नहीं हैगा, पर होटल जिहड़ा उह डल लेक दे विच ही सीगा, उहदा फ्रंट आ जिहड़ा उवें शिकारा नाल ही जाईदा सी, शिकारा नाल ही आईदा सी। इस करके साडा होटल वी विच ही सीगा, ते सानूं आए सी वी उन्ना चिर आपां इधरली साइड ते इंजॉय करदे आ। ते इत्थे बहुत वधिया लग्गिया इत्थे शिकारा राइड करदे हुए, बहुत सोहना व्यू सीगा। देखो लाइटिंग तां इन्ना वी अलग तरह दा नज़ारा सी इत्थे, इन्ना सोहना लगी जांदा सीगा हर चीज़ नूं। मैनूं ऐ लगदा सीगा वी हरेक चीज़ ਵੀ ਨੂੰ ਉਹ ਕੈਮਰੇ ਦੇ ਵਿੱਚ ਕੈਪਚਰ ਕੀਤਾ ਜਾਵੇ। ਇਹ ਬਾਹਰੋਂ ਵੇਖੋ ਦੂਰੋਂ ਮੈਂ ਲਿਆ, ਜਦੋਂ ਸਾਡੀ ਸ਼ਿਕਾਰਾ ਥੋੜ੍ਹੀ ਜਿਹੀ ਦੂਰ ਚਲੇ ਗਈ ਸੀਗੀ, ਅਤੇ ਮੈਂ ਦੂਰੋਂ ਹਾਊਸ, ਇਹ ਸਾਰੇ ਹਾਊਸ ਬੋਟ ਨੇ ਉੱਥੋਂ ਤੱਕ ਜਿਹੜੀ ਲਾਈਟ ਵਿੱਚ ਆ। ਅਤੇ ਇਹ ਇੱਥੇ ਘਾਟ ਨੇ ਜਿਹੜੇ 1 ਤੋਂ ਲੈ ਕੇ 23, ਇਹ ਘਾਟ ਆ, ਇਹ ਲਗਾਤਾਰ ਹੀ ਨੇ ਇੱਥੇ ਨਾਲ ਨਾਲ ਹੀ। ਅਤੇ ਬਸ ਅਸੀਂ ਨੇੜੇ ਨੇੜੇ ਇੱਥੇ ਸ਼ਿਕਾਰਾ ਰਾਈਡ ਕੀਤੀ ਸੀ, ਅਤੇ ਗੱਲਾਂ ਬਾਤਾਂ ਕਰੀਆਂ, ਬਹੁਤ ਇੰਜੋਏ ਕੀਤਾ। ਅਤੇ ਇੱਥੇ ਅਸੀਂ ਬਲਿਊਟੁੱਥ ਨਾਲ ਮਿਊਜ਼ਿਕ ਲਗਾ ਲਿਆ ਸੀਗਾ ਆਪਣੇ ਸ਼ਿਕਾਰਾ ਦੇ ਵਿੱਚ, ਅਤੇ ਬਹੁਤ ਇੰਜੋਏ ਕੀਤਾ। ਅਤੇ ਉਦੋਂ ਬਾਅਦ ਅਸੀਂ ਆ ਗਏ ਸੀਗੇ ਬਾਹਰ, ਅਤੇ ਅਸੀਂ ਕਿਹਾ ਹੁਣ ਖਾਣਾ ਖਾ ਲਈਏ, ਭੁੱਖ ਵੀ ਲੱਗੀ ਹੈ, ਡਿਨਰ ਕਰਨਾ ਹੈ, ਡਿਨਰ ਦਾ ਟਾਈਮ ਸੀਗਾ। ਅਤੇ ਅਸੀਂ ਇੱਥੇ ਆ ਗਏ ਸੀਗੇ ਇੱਕ ਪੰਜਾਬੀ ਢਾਬਾ ਹੈ ਉੱਥੇ, ਅਤੇ ਉੱਥੇ ਅਸੀਂ ਕੀਤਾ ਡਿਨਰ, ਸ਼ਾਹੀ ਪਨੀਰ ਅਤੇ ਦਾਲ, ਕਿਉਂਕਿ ਮੈਨੂੰ ਜ਼ਿਆਦਾ ਦਾਲ ਹੀ ਪਸੰਦ ਸੀਗੀ, ਅਤੇ ਪਰ ਹਸਰਤ ਨੂੰ ਸ਼ਾਹੀ ਪਨੀਰ ਪਸੰਦ ਸੀ, ਅਤੇ ਅਸੀਂ ਕਿਹਾ ਚਲੋ ਇੱਕ ਜਿਹੜਾ ਹੈਗਾ ਪਲੇਟ ਸ਼ਾਹੀ ਪਨੀਰ ਦੀ ਮੰਗਾ ਲੈਂਦੇ ਹਾਂ। ਵੈਸੇ ਮੈਨੂੰ ਬਾਹਰ ਜਾ ਕੇ ਜ਼ਿਆਦਾ ਦਾਲ ਜ਼ਿਆਦਾ ਵਧੀਆ ਲੱਗਦਾ, ਅਤੇ ਲੈਣੀ ਵੀ ਦਾਲ ਹੀ ਚਾਹੀਦੀ ਹੈ, ਕਿਉਂਕਿ ਦਾਲ ਦਾ ਟੇਸਟ ਵੀ ਵਧੀਆ ਹੁੰਦਾ, ਅਤੇ ਸਿਹਤ ਵਾਸਤੇ ਵੀ ਜ਼ਿਆਦਾ ਵੀ ਤਲੀ ਵਗੈਰਾ ਨਹੀਂ ਹੁੰਦੀ ਜਾਂ ਸਪੈਸੀ ਨਹੀਂ ਹੁੰਦੀ, ਅਤੇ ਉਹਦੇ ਨਾਲ ਆਪਾਂ ਨੂੰ ਤਬੀਅਤ ਵੀ ਠੀਕ ਰਹਿੰਦੀ ਆ, ਅਤੇ ਅਸੀਂ ਜ਼ਿਆਦਾ ਸਪੈਸੀ ਨਹੀਂ ਖਾਧਾ ਡਰਦਿਆਂ ਨੇ, ਅਤੇ ਸਿਹਤ ਵੀ ਸਾਰਿਆਂ ਦੀ ਬਿਲਕੁਲ ਵਧੀਆ ਰਹੀ, ਕੋਈ ਕਿਸੇ ਦੀ ਪ੍ਰੋਬਲਮ ਨਹੀਂ ਆਈ। ਅਤੇ ਇੱਥੇ ਥੋੜ੍ਹਾ ਜਿਹਾ ਰੋਟੀਆਂ ਦੇ ਵਿੱਚ ਮੈਦਾ ਜਿਹਾ ਵੱਧ ਹੁੰਦਾ, ਥੋੜ੍ਹਾ ਜਿਹਾ ਇਸ ਤਰ੍ਹਾਂ ਹੋ ਜਾਂਦਾ। ਅਤੇ ਇਹ ਨੈਕਸਟ ਦਿਨ ਦਾ ਵਲੋਗ ਆ, ਹੁਣ ਅਸੀਂ ਚੱਲ ਰਹੇ ਰਸਤੇ ਦਾ ਵਿਊ ਆ ਸੋਨਮਰਗ। ਅਤੇ ਸੋਨਮਰਗ ਜਿਵੇਂ ਹੈਗਾ ਸੋਨੇ ਦਾ ਰਸਤਾ, ਹੈ ਨਾ, ਜਿਵੇਂ ਐਂ ਜਿਹਾ ਲੱਗਦਾ। ਅਤੇ ਵਾਕਈ ਜਿਹੜਾ ਇਹਦੇ ਰਸਤੇ ਦਾ ਵਿਊ ਇੰਨਾ ਸੋਹਣਾ, ਤਾਂ ਤੁਸੀਂ ਸੋਨਮਰਗ ਕਿੰਨਾ ਸੋਹਣਾ ਹੋਊਗਾ, ਹੈ ਨਾ, ਉਹ ਤਾਂ ਆਪਾਂ ਬਾਅਦ 'ਚ ਜਾ ਕੇ ਦੇਖਾਂਗੇ ਉੱਥੇ। ਅਤੇ ਰਸਤੇ 'ਚ ਇੱਥੇ ਅਸੀਂ ਰੁਕੇ ਸੀਗੇ ਬ੍ਰੇਕਫਾਸਟ ਕਰਨ ਵਾਸਤੇ, ਅਤੇ ਜਿਹੜੇ ਹੋਟਲ 'ਤੇ ਅਸੀਂ ਬ੍ਰੇਕਫਾਸਟ ਕਰਨ ਵਾਸਤੇ ਰੁਕੇ ਸੀਗੇ ਉਹਦੇ ਬਿਲਕੁਲ ਹੀ ਨਾਲ ਹੀ ਵੀ ਪਾਣੀ ਇੰਨੀ ਵਧੀਆ ਵੀ ਨਦੀ ਵਾਂਗੂ ਟਾਈਪ ਹੈ ਨਾ,
ਪਾਣੀ ਸੀ ਬਹੁਤ ਜ਼ਿਆਦਾ ਸੋਹਣਾ ਵਿਊ ਸੀਗਾ ਹੋਟਲ ਦਾ ਅਤੇ ਅਸੀਂ ਪਹਿਲਾਂ ਉੱਥੇ ਔਡਰ ਦਿੱਤਾ ਔਡਰ ਦੇ ਕੇ ਅਸੀਂ ਬ੍ਰੇਕਫਾਸਟ ਦੇ ਨਾਲ ਦੀ ਨਾਲ ਹੀ ਫੋਟੋ ਖਿਚਾਉਣ ਵਾਸਤੇ ਉੱਧਰਲੀ ਸਾਈਡ 'ਤੇ ਆ ਗਏ ਐਂ ਲੱਗਦਾ ਸੀਗਾ ਵੀ ਉੱਥੇ ਜਾ ਕੇ ਦੇਖੀਏ ਇੱਕ ਪੁੱਲ ਸੀਗਾ ਅਤੇ ਪੁੱਲ ਦੀ ਦੂਸਰੀ ਸਾਈਡ 'ਤੇ ਬਹੁਤ ਹੀ ਸੋਹਣਾ ਕਹਿੰਦਾ ਪਾਣੀ ਦੇ ਉੱਧਰੋਂ ਪਹਾੜਾਂ ਤੋਂ ਉੱਧਰੋਂ ਹੀ ਆਉਂਦੇ ਨੇ ਪੱਥਰਾਂ 'ਚ ਵੀ ਪਾਣੀ ਹੈ ਨਾ ਅਤੇ ਪਾਣੀ ਦਾ ਵਹਾਅ ਜਿਹੜਾ ਬਹੁਤ ਸੋਹਣਾ ਸੀਗਾ ਸਾਫ਼ ਸਾਫ਼ ਪਾਣੀ ਸੀਗਾ ਪੱਥਰਾਂ ਦੇ ਉੱਤੇ ਅਤੇ ਬਹੁਤ ਸੋਹਣਾ ਲੱਗੀ ਜਾਂਦਾ ਸੀ ਅਤੇ ਇਹ ਮੈਂ ਲੱਗਦਾ ਨਾ ਸੋਨ ਮਾਰਗ 'ਚ ਸਾਡੇ ਨਾਲ ਹੀ ਗਿਆ ਅਸੀਂ ਬਹੁਤ ਟਾਈਮ ਉਹ ਐਂ ਨਹੀਂ ਪਤਾ ਸੀ ਇਹੀ ਸੀ ਜਾਂ ਕੋਈ ਹੋਰ ਸੀ ਪਰ ਰਸਤੇ ਦੇ ਵਿੱਚ ਵੀ ਇਹ ਸਾਡੇ ਨਾਲ ਹੀ ਜਾਂਦਾ ਬਹੁਤ ਸੋਹਣਾ ਵਿਊ ਸੀਗਾ ਰਸਤੇ ਦਾ ਰਸਤੇ 'ਚ ਅਸੀਂ ਇੰਨਾ ਇੰਜੋਏ ਕੀਤਾ ਸੋਨ ਮਾਰਗ ਜਾਂਦਿਆਂ ਜਾਂਦਿਆਂ ਅਤੇ ਇੱਥੇ ਪੁੱਲ 'ਤੇ ਦੀਦੀ ਅਤੇ ਭਾਬੀ ਜੀ ਖਿਚਾ ਰਹੇ ਨੇ ਫੋਟੋਆਂ ਹਸਰਤ ਉਹਨਾਂ ਦੀ ਫੋਟੋ ਖਿੱਚ ਰਿਹਾ ਅਤੇ ਦੇਖੋ ਇੱਥੇ ਵੀ ਇਹਨਾਂ ਨੇ ਜਿਵੇਂ ਬ੍ਰੇਕਫਾਸਟ ਵਗੈਰਾ ਇੱਥੇ ਵੀ ਉਹ ਪਹੁੰਚਾ ਦਿੰਦੇ ਸੀਗੇ ਬਿਲਕੁਲ ਇਹਦੇ ਕਿਨਾਰੇ ਦੇ ਨਾਲ ਉਹਨਾਂ ਨੇ ਲਾਏ ਸੀ ਟੇਬਲ ਵਗੈਰਾ ਡਿਨਰ ਜਾਂ ਲੰਚ ਕੁਛ ਵੀ ਕਰਨ ਵਾਸਤੇ ਇੱਧਰ ਆਪਣਾ ਅਤੇ ਇੱਥੇ ਅਸੀਂ ਪਹਿਲਾਂ ਅਸੀਂ ਇੱਥੇ ਆ ਕੇ ਬੈਠੇ ਸੀ ਅਸੀਂ ਕਿਹਾ ਵੀ ਇੱਥੇ ਹੀ ਆਪਾਂ ਬ੍ਰੇਕਫਾਸਟ ਕਰਾਂਗੇ ਅਤੇ ਇੱਥੇ ਅਸੀਂ ਹੁਣ ਉਹ ਕਹਿੰਦੇ ਸੀ ਅਸੀਂ ਤੁਹਾਡਾ ਔਡਰ ਤਿਆਰ ਕਰਦੇ ਹਾਂ ਅਤੇ ਉਹਨਾਂ ਚਿਰ ਅਸੀਂ ਕਿਹਾ ਵੀ ਆਪਾਂ ਆਸੇ ਪਾਸੇ ਘੁੰਮਦੇ ਫਿਰਦੇ ਹਾਂ ਨਾਲੇ ਕਰਦੇ ਹਾਂ ਇੰਜੋਏ ਅਤੇ ਨਾਲੇ ਕਰਦੇ ਹਾਂ ਫੋਟੋ ਸੈਸ਼ਨ ਅਤੇ ਇੱਥੇ ਸਾਰੇ ਪੂਰੇ ਮਗਨ ਸੀ ਫੋਟੋ ਖਿਚਾਉਣ 'ਚ ਕਿਉਂਕਿ ਸਾਨੂੰ ਜਿੱਥੇ ਕੁਛ ਨਵਾਂ ਕਿਉਂਕਿ ਅਸੀਂ ਪਹਿਲੀ ਵਾਰੀ ਇਸ ਤਰ੍ਹਾਂ ਦਾ ਵਿਊ ਪਹਿਲੀ ਵਾਰੀ ਦੇਖਿਆ ਇੱਥੇ ਕਸ਼ਮੀਰ ਆ ਕੇ ਵੀ ਉੱਪਰੋਂ ਝਰਨੇ ਤੋਂ ਇੱਕਦਮ ਪਾਣੀ ਦਾ ਵਾਟਰ ਫਲੋ ਬਹੁਤ ਤੇਜ਼ ਸੀਗਾ ਅਤੇ ਫਿਰ ਨਾ ਉਹਨੂੰ ਕਹਿੰਦਾ ਪਾਣੀ ਇੰਨਾ ਠੰਡਾ ਸੀ ਨਾ ਮੈਂ ਤਾਂ ਬੂਟ ਉਤਾਰੇ ਨਹੀਂ ਕਪਲ ਨੇ ਬੂਟ ਉਤਾਰ ਲਏ ਪੈਰ ਜਮ੍ਹਾਂ ਸੁੰਨ ਹੋ ਗਏ ਅਤੇ ਵੀ ਜਿਵੇਂ ਬਰਫ਼ ਦਾ ਪਾਣੀ ਆ ਇਸ ਟਾਈਪ 'ਚ ਪਾਣੀ ਸੀਗਾ ਇੰਨਾ ਠੰਡਾ ਪਾਣੀ ਸੀ ਵੀ ਆਪਾਂ ਵੀ ਇੱਕ ਮਿੰਟ ਵੀ ਆਪਦਾ ਪੈਰ ਜਿਹੜਾ ਪਾਣੀ 'ਚ ਲਗਾਤਾਰ ਨਹੀਂ ਸੀ ਰੱਖ ਸਕਦੇ ਅਤੇ ਇੱਥੇ ਦੇਖੋ ਹੁਣ ਸਾਰੇ ਫੋਟੋ ਖਿਚਾਉਣ ਵਾਸਤੇ ਅੱਗੇ ਚਲੇ ਗਏ ਉੱਥੇ ਹੋਰ ਵੀ ਕੋਈ ਫੋਟੋ ਖਿਚਾਈ ਜਾਂਦਾ ਸੀਗਾ ਸਾਡੇ ਜਾਣ ਤੋਂ ਪਹਿਲਾਂ ਵੀ ਅਤੇ ਇੱਥੇ ਦੇਖੋ ਸਾਰੇ ਕੋਈ ਤਾਂ ਪੱਥਰਾਂ ਦੇ ਵਿੱਚ ਅੱਗੇ ਤੱਕ ਜਾ ਕੇ ਵੀ ਫੋਟੋ ਖਿਚਾਈ ਜਾਂਦੇ ਸੀਗੇ ਬਹੁਤ ਜਿੱਥੇ ਤੇਜ਼ ਵਹਾਅ ਸੀ ਪਾਣੀ ਦਾ ਪਰ ਇਸ ਤਰ੍ਹਾਂ ਨਹੀਂ ਅਸੀਂ ਤਾਂ ਡਰਦੇ ਹਾਂ ਵੈਸੇ ਵੀ ਐਂ ਕਰਨਾ ਵੀ ਨਹੀਂ ਚਾਹੀਦਾ ਕਿੰਨੇ ਹਾਦਸੇ ਹੋ ਜਾਂਦੇ ਆਪਾਂ ਦੇਖਦੇ ਹੀ ਹਾਂ ਨਾ ਅਤੇ ਇਸ ਤਰ੍ਹਾਂ ਦੇ ਫੋਟੋ ਹੀ ਫੋਟੋ ਫਿਰ ਆਏ ਹਾਂ ਵੀ ਆਪਾਂ ਨੂੰ ਆਪਦੀ ਸੇਫਟੀ ਵੀ ਬਹੁਤ ਵੀ ਜ਼ਰੂਰੀ ਹੁੰਦੀ ਆ ਅਸੀਂ ਤਾਂ ਉਰਾਂ ਜਿਹੜੇ ਨੀਵੇਂ ਨੀਵੇਂ ਨੇੜੇ ਨੇੜੇ ਪੱਥਰ ਜੇ ਸੀ ਜਿਹਨਾਂ 'ਤੇ ਆਪਾਂ ਜਾ ਸਕਦੇ ਸੀ ਆਪਣੀ ਪਹੁੰਚ 'ਚ ਸੀਗੇ ਅਤੇ ਅਸੀਂ ਤਾਂ ਉੱਥੇ ਕੁ ਜਾ ਕੇ ਫੋਟੋ ਖਿਚਾਈਆਂ ਸਾਰਿਆਂ ਨੇ ਫੋਟੋ ਖਿਚਾ ਲਈਆਂ ਅਤੇ ਇੱਥੇ ਅਸੀਂ ਬੈਠ ਗਏ ਸੀਗੇ ਦੇਖੋ ਨਾਲ ਹੀ ਬਿਲਕੁਲ ਕਿੰਨਾ ਵਧੀਆ ਵਿਊ ਆ ਅਤੇ ਇੱਥੇ ਅਸੀਂ ਬੈਠ ਕੇ ਕੀਤਾ ਬ੍ਰੇਕਫਾਸਟ ਅਤੇ ਹੁਣ ਅਸੀਂ ਚੱਲ ਪਏ ਅੱਗੇ ਸੋਨ ਮਾਰਗ ਨੂੰ ਦੇਖੋ ਰਸਤੇ ਦਾ ਵਿਊ ਇੰਨਾ ਵਧੀਆ ਸੀ ਮੈਂ ਕਿਹਾ ਜਿਵੇਂ ਦੇ ਨਾਂ ਰੱਖੇ ਸੀਗੇ ਉਵੇਂ ਦੇ ਵਿਊ ਸੀਗੇ ਅਤੇ ਇੱਥੇ ਰਸਤੇ 'ਚ ਹੀ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਸੀਗਾ ਅਤੇ ਸਾਨੂੰ ਵੀ ਐਂ ਕਰੋਸਟੀ ਵੀ ਸੀ ਅਸੀਂ ਸੋਨ ਮਾਰਗ ਜਲਦੀ ਜਾ ਕੇ ਦੇਖੀਏ ਵੀ ਉਹ ਕਿੰਨਾ ਸੋਹਣਾ ਹੋਊਗਾ ਅਤੇ ਨੈਕਸਟ ਵਲੋਗ ਦੇ ਵਿੱਚ ਸੋਨ ਮਾਰਗ ਦਾ ਮੈਂ ਵਲੋਗ ਪਾਊਂਗੀ ਅਤੇ ਸਾਰੇ ਜ਼ਰੂਰ ਦੇਖਿਓ ਅਤੇ ਬਸ ਇਹ ਇੱਥੇ ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ ਮੈਂ ਰਸਤੇ ਦੇ ਵਿਊ ਤੁਹਾਨੂੰ ਦਿਖਾਉਂਦੀ ਰਹਿੰਦੀ ਹਾਂ ਇਹਦੇ ਵਿੱਚ ਇੱਕ ਸਾਡੇ ਨੂੰ ਆਇਆ ਸੀਗਾ ਕੋਈ ਸ਼ਹਿਰ ਅਤੇ ਉੱਥੋਂ ਦਾ ਇਹ ਵਿਊ ਮੈਂ ਲਿਆ ਸੀਗਾ ਅਤੇ ਪਿੱਛੇ ਇੰਨਾ ਵਧੀਆ ਸੀ ਨਾ ਵੀ ਬਿਲਕੁਲ ਇੱਥੇ ਜ਼ਿਆਦਾ ਵਾਟਰ ਫਲੋ ਬਹੁਤ ਜ਼ਿਆਦਾ ਸੀਗੇ ਅਤੇ ਪਾਣੀ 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 ਸਾਡੇ ਨਾਲ ਨਾਲ ਪਾਣੀ ਪਾਣੀ ਜਾਈ ਗਿਆ ਇਹ ਆ ਦੇਖੋ ਇੱਥੇ ਇਹ ਨਾ ਡੂੰਘੇ ਕਰਕੇ ਪਤਾ ਨਹੀਂ ਲੱਗਦਾ ਜਿੱਧਰ ਮੇਰਾ ਕੈਮਰਾ ਸੀਗਾ ਉਹਦੇ ਸਾਰ ਡੂੰਘਾ ਪਾਣੀ ਸੀਗਾ ਅਤੇ ਉੱਥੇ ਇਹ ਵੀਡੀਓ ਦੇ ਵਿੱਚ ਨਹੀਂ ਆਇਆ ਅਤੇ ਬਾਹਰੋਂ ਗ੍ਰੀਨਰੀ ਅਤੇ ਬੱਦਲ ਵਗੈਰਾ ਕਿੰਨਾ ਸਾਫ਼ ਉੱਥੇ ਦਿਖਾਈ ਦਿੰਦਾ ਸੀਗਾ ਅਤੇ ਬਹੁਤ ਸੋਹਣਾ ਲੱਗੀ ਜਾਂਦਾ ਸੀਗਾ ਅਤੇ ਇਹ ਆ ਦੇਖੋ ਕਿੰਨਾ ਵਧੀਆ ਵਿਊ ਆ ਅਤੇ ਇੱਥੇ ਅੱਗੇ ਜਾ ਕੇ ਵੀ ਸਾਡੇ ਨਾਲ ਪਾਣੀ ਪਾਣੀ ਜਾਈ ਗਿਆ ਸੋਨ ਮਾਰਗ ਤੋਂ ਥੋੜ੍ਹੀ ਦੂਰ ਤੱਕ ਪਾਣੀ ਹਟਿਆ ਨਹੀਂ ਤਾਂ ਨਾਲ ਹੀ ਪਾਣੀ ਚੱਲੀ ਗਿਆ ਅਤੇ ਇੰਨਾ ਇੰਜੋਏ ਕੀਤਾ ਨਾ ਅਸੀਂ ਰਸਤੇ ਦੇ ਵਿੱਚ ਬਹੁਤ ਜ਼ਿਆਦਾ ਆਸੇ ਪਾਸੇ ਦੇਖ ਕੇ ਗ੍ਰੀਨਰੀ ਇਹਨੂੰ ਕਹਿੰਦੇ ਬੱਦਲ ਐਂ ਲੱਗਦਾ ਚਿੱਟੇ ਚਿੱਟੇ ਅਤੇ ਨੀਲਾ ਨੀਲਾ ਅਸਮਾਨ ਲੱਗਦਾ ਸੀ ਐਂ ਮੈਨੂੰ ਲੱਗਦਾ ਸੀ ਇੰਨਾ ਅਸਮਾਨ ਸਾਫ਼ ਅਸਮਾਨ ਪਹਿਲੀ ਵਾਰੀ ਦੇਖੀ ਜਾਂਦੇ ਹਾਂ ਕਿਉਂਕਿ ਸਾਡੇ ਪੰਜਾਬ 'ਚ ਤਾਂ ਥੋੜ੍ਹਾ ਜਿਹਾ ਪੋਲਿਊਸ਼ਨ ਬਹੁਤ ਜ਼ਿਆਦਾ ਥੋੜ੍ਹਾ ਜਿਹਾ ਅਸਮਾਨ ਇੰਨਾ ਕਲੀਅਰ ਨਹੀਂ ਦਿਸਦਾ ਹੁੰਦਾ ਧੁੰਦਲਾ ਜਿਹਾ ਦਿਸਦਾ ਹੁੰਦਾ ਪਰ ਇੱਥੇ ਤਾਂ ਐਂ ਲੱਗਦਾ ਸੀ ਇੰਨਾ ਗੂੜਾ ਅਸਮਾਨ ਦੇ ਵੀ ਉਹ ਵਿੱਚ ਚਿੱਟੇ ਚਿੱਟੇ ਬੱਦਲ ਸੀ ਅਤੇ ਬਹੁਤ ਜ਼ਿਆਦਾ ਵਧੀਆ ਲੱਗਦੇ ਸੀ ਬੱਦਲ ਹੀ ਇੰਨੇ ਸੋਹਣੇ ਲੱਗੀ ਜਾਂਦੇ ਸੀਗੇ ਅਤੇ ਗ੍ਰੀਨਰੀ ਪਹਾੜਾਂ 'ਤੇ ਬਹੁਤ ਜ਼ਿਆਦਾ ਸੀ ਕਿਉਂਕਿ ਬਾਰਿਸ਼ ਇੱਥੇ ਲਗਾਤਾਰ ਪੈਂਦੀ ਸੀ ਗਰਮੀ ਦਾ ਮੌਸਮ ਸੀ ਹੁਣ ਗ੍ਰੀਨ ਗ੍ਰੀਨ ਹੋਏ ਪਏ ਸੀ ਸਾਰੇ ਪਾਸੇ ਗ੍ਰੀਨਰੀ ਗ੍ਰੀਨਰੀ ਸੀ ਸਰਦੀ ਦੇ ਵਿੱਚ ਤਾਂ ਵੇਖੋ ਬਰਫ਼ ਨਾਲ ਢੱਕੇ ਜਾਂਦੇ ਨੇ ਅਤੇ ਇੱਥੇ ਵੀ ਆਪਣੇ ਨਾਲ ਪਾਣੀ ਪਾਣੀ ਦੇਖੋ ਪਾਣੀ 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 ਆ ਸਾਰੇ ਇੱਥੇ ਇੰਨੀ ਤੇਜ਼ ਅਤੇ ਆਵਾਜ਼ ਪਾਣੀ ਦੀ ਆਵਾਜ਼ ਵੀ ਬਹੁਤ ਜ਼ਿਆਦਾ ਆਉਂਦੀ ਸੀ
ਵੀਡੀਓ ਦੇਖਣ ਵਾਸਤੇ ਸਾਰਿਆਂ ਦਾ ਧੰਨਵਾਦ ਜੀ। ਮਿਲਦੇ ਹਾਂ ਆਪਾਂ ਸੋਨਮਾਰਗ ਦੀ ਵੀਡੀਓ ਦੇ ਨਾਲ।